विद्वानों से। मैं रुपिंदर जी से बिहार से पेपर पढ़ रहे हैं। निकोलाई फ्योदोरोविच फ्योदोरोव, निकोलाई फ्योदोरोविच रूसी प्रसिद्ध अजिही विलक्षण शख्सियत है जो संत दार्शनिक रूसी कौसम के पिता के पार मानववाद के मोढ़ी वजो जाणिया जाता है। भावें कि विश्व फलसफे फ्योदोरोव जाणिया पछाणिया नाम नहीं, पर उसके सांझे कार्य के फलसफे के पूर्णजा पुनर्जीवित करने के विचार तो बहुत सारे रूसी साहित्यकार जिमें दोस्तोवस्की, तालस्टाय, आंद्रे वैली वैलरी ब्रासोव, व्लादिमीर माइकोवस्की, फिलासो सैलियो बलगाकोव और बर्ताजी प्रभावित सन। रचनात्मक कार्य पर अपनी मालकी ना स्थापित करने के विचार कारण उसने कोई भी पुस्तक प्रकाशित नहीं की। उसके मरण उपरंत उसके दोस्तों ने उसके द्वारा लिखे लेखों को इकट्ठा करके फिलोसफी ऑफ द कॉमन टास्क पुस्तक छापी, जो कि चर्च पब्लिशर लाइब्रेरियां के दोस्तों में मुफ्त वंडी गई। निकोलाई फ्योदोरोव के धार्मिक दार्शनिक धर्म समाजिक विश्व दृष्टिकोण बुनियाद समुची मानवता के कुदरतियां शक्तियां नियंत्रण करने लई पुरुजा पुनर्जीवित करने लई सांझे रूप विच जतन करन दे विचार कारशी हन। ओह परंपरक ईसाईयत नाल व्यक्ति दे उद्यमी होण दी जिम्मेवारी कुदरती नियमां विच तर्क दी स्थापना अते समुची मानवता द्वारा ज्ञान विज्ञान अते नैतिकता राहीं पुरुजा पुनर्जीवित करना, क्योंकि मनुख दा जीवन उस दे पुरुजा दा ऋण है दे विचारां नूं मिश्रित करदा है। कुदरत नूं मनुखी तर्क ज्ञान अते टेक्नोलॉजी राहीं नियंत्रित करन अते पुरुजा नूं पुनर्जीवित करन ते विज्ञान टेक्नोलॉजी राहीं मनुखी शरीर विच लियाउण दे विलखण विचारां ने रूसी कॉस्मिज़म अते पार मानववादी नीं रखी। पार मानववाद विज्ञान दी अजिही विचारधारा है जिस विच विज्ञान दे मनुखता लई उपयोग अते नैतिक नियम उपर बल दित्ता जांदा है। रूसी कॉस्मिज़म विच मानवता दे उच्च पद्धर तक स्वै निर्देशित मनुखी विकास दा पहुंचना virtual omniscience omnipotence अमृतत्व हासिल करना, मृतकां नूं जीवंत रूप विच वापस लियाउणा, आकाशी शक्तियां दा मनुखी क्रियावां उपर प्रभाव दा अध्ययन करना अते पदार्थिक संसार विच दैवी अते क्रांतिकारी परिवर्तन लियाउणा शामिल है। समकाली लीडिंग कॉस्मिस्ट स्वेतलाना सेमिनोवा कहिंदी है कि सारे कॉस्मिस्ट विच फ्योदोरोव दा एक्टिव एवोल्यूशन दा विचार है, विचार के अपने ग्रह अते इत्थों तक के ब्रह्मांड दे भविखमई विकास दी जिम्मेवारी साडी है ही कारशील है। रूसी सोवियत राकेट विज्ञानी दा विज्ञान दा मोढ़ी कॉन्स्टाइन त्रिस्लोवस्की फ्योदोरोव दे पुलाड़ खोज अते ग्रहां नूं मनुखी बस्तियां बनाउण दे विचार तों प्रभावित सी। फ्योदोरोव तर्क राहीं संसार नूं जो है नूं संसार जो होना चाहीदा है विच तब्दील करना चाहुंदा है, जिस विच यथार्थिक संसार प्रोजेक्टिव नॉलेज बन जाएगा। उस संसार साइंस अते टेक्नोलॉजी राहीं आदर्श अते यथार्थ विच फासला खत्म कीता जा सकता है। इसलिए जादू की थान भविखमुखी ज्ञान अते कबाला दे स्थान ते ईसाई गोस्पल दी सही गतिशील अते प्रोजेक्टिव समझ नूं रखदा है। उस अनुसार संसार जो है विच दोवें मनुखी माइक्रोकॉज अते बाहरी मैक्रोकॉज कुदरती शक्तियां कारण वखरेवे विच हन, जबकि संसार जो होना चाहीदा है दे कारज विच होली ट्रिनिटी दे बिंब नूं सामने रख के अंतरी अते बाहरी संसार एक हो जाणगे। फ्योदोरोव अनुसार मनुख दीआं सारीआं समस्याआं दा कारण मौत है। जदों तक मनुख मौत दी समस्या नूं हल नहीं कर लैंदा, उसदे किसे भी समाजिक आर्थिक राजनीतिक अते दार्शनिक समस्या दा हल नहीं हो सकता। उस अनुसार कुदरत वखरेवे अते मौत दी शक्ति है। ओह ईवल नूं मनुख दे मनुख नाल संबंध जां मनुख दी डार्क इच्छा विच नहीं देखदा, बल्कि मनुख दे कुदरत नाल संबंध विच उह देखदा है। कुदरत नाल संबंध कामुकता अते होण दे संघर्ष नूं जन्म दिंदा है, जो कि बुढ़ापे अते मौत वल लै जांदा है। इस लई कुदरत नाल संबंध तों भाव अज्ञान शक्ति अधीन विचरना है। समाजिक आत्मिक भौतिक भौतिकता जानवर वनस्पति जां खनिज सारा कुछ संपूर्ण इकाई वजों शुरू हुंदा है। इस नूं कुदरत द्वारा कणां विच खिलार दित्ता जांदा है। मनुख लई मौत भी समुची कायनात विच कण दे रूप विच खिलर जाणा है। इन्हां कणां नूं ओह मृत धूड़ जां एनसेस्टर डस्ट कहिंदा है। इस लई समुची मानवता दा सांझा कारज है कि ओह मृतक धूड़ दे कणां नूं धरती जां आकाश विच इकट्ठा करके उन्हां नूं पुनर्जीवित करे। इस कारज नूं ओह आदम अते हवा नूं पुनर्जीवित करन तक लै जांदा है। उस अनुसार मृतक पुरुजा नूं पुनर्जीवित
ਕਰਨ ਦਾ ਕਾਰਜ ਹੀ ਸਾਰੀ ਮਾਨਵਤਾ ਧਰਮਾਂ ਅਤੇ ਗਿਆਨ ਦੇ ਖੇਤਰਾਂ ਨੂੰ ਆਪਸ ਵਿੱਚ ਜੋੜ ਕੇ ਰੱਖ ਸਕਦਾ ਹੈ। ਸ਼ੂਦਰਵ ਲਈ ਮੌਤ ਅਗਿਆਨ ਹੈ ਅਤੇ ਇਸ ਉੱਪਰ ਜਿੱਤ ਹਾਸਲ ਕਰਨਾ ਗਿਆਨ ਹੈ। ਇਹ ਗਿਆਨ ਰਹੱਸਵਾਦ ਨਹੀਂ ਬਲਕਿ ਸਕਾਰਾਤਮਕ ਅਤੇ ਵਿਗਿਆਨਿਕ ਸੂਚ ਆਧਾਰਿਤ ਲੋਕਤਾਂਤਰਿਕ ਅਤੇ ਸਾਰੇ ਲੋਕਾਂ ਲਈ ਸੁਭਾਵਿਕ ਬੋਧ ਹੈ। ਫਿਓਦਰੋ ਵਸਤੂਗਤ ਪਦਾਰਥਕ ਯਥਾਰਥਵਾਦ ਨੂੰ ਸਵੀਕਾਰਦਾ ਹੈ ਅਤੇ ਕੁਦਰਤ ਨੂੰ ਗਿਆਨ ਰਾਹੀਂ ਨਿਯੰਤਰਿਤ ਕਰਨ ਲਈ ਲਗਾਤਾਰ ਇਸ ਨੂੰ ਆਪਣੇ ਵਿਚਾਰਾਂ ਦਾ ਆਧਾਰ ਬਣਾਉਂਦਾ ਹੈ। ਫਿਓਦਰੋ ਦੇ ਵਿਚਾਰ ਵਿਸ਼ਵ ਦ੍ਰਿਸ਼ਟੀਕੋਣ ਵਿੱਚ ਪਰੰਪਰਾ ਅਤੇ ਕ੍ਰਾਂਤੀਕਾਰੀ ਤੱਤਾਂ ਦਾ ਸੰਮਿਸ਼ਰਣ ਹੈ। ਉਹ ਕਾਲ ਉੱਪਰ ਜਿੱਤ ਪ੍ਰਾਪਤ ਕਰਨ ਲਈ ਸਮੇਂ ਨੂੰ ਭਵਿੱਖ ਤੋਂ ਅਤੀਤ ਵੱਲ ਮੋੜਦਾ ਹੈ। ਮਨੁੱਖ ਦੀ ਸੋਚ ਸਿਰਫ ਆਪਣੀ ਅਗਲੀ ਪੀੜ੍ਹੀ ਲਈ ਨਹੀਂ ਬਲਕਿ ਪੂਰਵਜਾਂ ਲਈ ਵੀ ਹੋਣੀ ਚਾਹੀਦੀ ਹੈ। ਈਸਾਈਅਤ ਪੁਨਰ ਜੀਵਨ ਦਾ ਧਰਮ ਹੈ ਅਤੇ ਫਿਓਦਰੋ ਸਿਰਫ ਪੁਨਰ ਜੀਵਨ ਬਾਰੇ ਹੀ ਨਹੀਂ ਸਗੋਂ ਪੁਨਰ ਜੀਵਿਤ ਕਰਨ ਸੰਬੰਧੀ ਵੀ ਵਿਚਾਰ ਦਿੰਦਾ ਹੈ। ਉਸ ਅਨੁਸਾਰ ਸਿਰਫ ਰੱਬ ਹੀ ਨਹੀਂ ਬਲਕਿ ਮਨੁੱਖ ਵੀ ਕਿਰਿਆਸ਼ੀਲ ਹੈ। ਫਿਓਦਰੋ ਲਈ ਮਨੁੱਖ ਦੀ ਕਿਰਿਆਸ਼ੀਲਤਾ ਵਿੱਚ ਯਕੀਨ ਤਰਕ ਵਿਗਿਆਨ ਤਕਨਾਲੋਜੀ ਅਤੇ ਕੁਦਰਤ ਨੂੰ ਨਿਯੰਤਰਣ ਕਰਨ ਨਾਲ ਸੰਬੰਧਿਤ ਹੈ। ਉਸ ਲਈ ਕੁਦਰਤੀ ਸ਼ਕਤੀਆਂ ਨੂੰ ਨਿਯੰਤਰਣ ਕਰਨਾ, ਬਿਰਤ ਬੂਰਜਵਾਨ ਸਾਹਮਣੇ ਆਪਣੇ ਦੈਵੀ ਕਾਰਜ ਨੂੰ ਪੂਰਾ ਕਰਨਾ ਹੈ। ਫਿਓਦਰੋ ਦੇ ਵਿਚਾਰਾਂ ਵਿਚਲੀ ਨਵੀਨਤਾ ਕਿ ਉਹ ਮਨੁੱਖ ਦੀ ਕਿਰਿਆਸ਼ੀਲਤਾ ਦੀ ਉਸਤਾ ਨੂੰ ਦ੍ਰਿੜਤਾਪੂਰਵਕ ਦਰਸਾਉਂਦਾ ਹੈ, ਮਾਨਵਵਾਦੀ ਅਤੇ ਪ੍ਰਗਤੀਵਾਦੀ ਵਿਚਾਰਕਾਂ ਨੂੰ ਚੁਣੌਤੀ ਦਿੰਦੀ ਹੈ। ਈਸਾਈਅਤ ਵਿਚਲਾ ਪੁਨਰ ਜੀਵਨ ਦਾ ਵਿਚਾਰ ਫਿਓਦਰੋ ਲਈ ਪੁਨਰ ਜੀਵਿਤ ਕਰਨਾ ਹੈ ਜੋ ਸਮੁੱਤੀ ਮਾਨਵਤਾ ਦਾ ਕਰਤੱਵ ਹੈ। ਫਿਓਦਰੋ ਦਾ ਮੌਤ ਅਤੇ ਪੁਨਰ ਜੀਵਨ ਸੰਬੰਧੀ ਵਿਚਾਰ ਉਸਦੇ ਫਲਸਫੇ ਦੀ ਸੀਮਾ ਵੀ ਬਣ ਜਾਂਦਾ ਹੈ। ਉਸ ਲਈ ਪੁਨਰ ਜੀਵਨ ਮਾਨਵੀ ਸਰੀਰ ਦਾ ਪੁਨਰ ਜੀਵਨ ਹੈ ਜੋ ਕਿ ਭੌਤਿਕ ਸਾਧਨਾਂ ਦਾ ਹੀ ਪਾਇਆ ਜਾ ਸਕਦਾ ਹੈ, ਜਦਕਿ ਈਸਾ ਦਾ ਪੁਨਰ ਜੀਵਿਤ ਹੋਣਾ ਭੌਤਿਕ ਸਰੀਰਕ ਕਿਰਿਆ ਨਹੀਂ ਬਲਕਿ ਸਾਰੇ ਭੌਤਿਕ ਬੰਧਨਾਂ ਉੱਪਰ ਜਿੱਤ ਪ੍ਰਾਪਤ ਕੀਤਾ ਹੋਇਆ ਦੈਵੀ ਸਰੀਰ ਹੈ। ਉਹ ਧਾਰਮਿਕ ਪਦਾਰਥਵਾਦ ਅਤੇ ਵਿਗਿਆਨਿਕ ਪਦਾਰਥਵਾਦ ਨੂੰ ਇਕੱਠਾ ਕਰਨ ਦਾ ਯਤਨ ਕਰਦਾ ਹੋਇਆ ਈਸਾ ਦੇ ਪੁਨਰ ਜੀਵਿਤ ਹੋਣ ਦੇ ਵਿੱਚ ਪੈ ਈਸਾਈਅਤ ਦੇ ਦੈਵੀ ਰਹੱਸ ਨੂੰ ਅੱਖੋਂ ਪਰੋਖੇ ਕਰਦਾ ਹੈ। ਇਸ ਲਈ ਉਸਦੇ ਫਲਸਫੇ ਵਿੱਚ ਈਸਾ ਦਾ ਪੁਨਰ ਜੀਵਿਤ ਹੋਣਾ ਪੂਰਵਜਾਂ ਨੂੰ ਸਰੀਰਕ ਰੂਪ ਵਿੱਚ ਵਿਗਿਆਨ ਰਾਹੀਂ ਪੁਨਰ ਜੀਵਿਤ ਕਰਨ ਵਿੱਚ ਤਬਦੀਲ ਹੋ ਜਾਂਦਾ ਹੈ। ਫਿਓਦਰੋ ਅਨੁਸਾਰ ਹੋਲੀ ਟ੍ਰਿਨਿਟੀ ਮਨੁੱਖੀ ਸਮਾਜ ਦਾ ਆਦਿਬਿੰਬ ਹੈ। ਸਮੁੱਚਾ ਵਿਸ਼ਵ ਦੈਵੀ ਟ੍ਰਿਨਿਟੀ ਦੇ ਮਾਡਲ ਉੱਪਰ ਆਧਾਰਿਤ ਹੋਣਾ ਚਾਹੀਦਾ ਹੈ ਜੋ ਕਿ ਦੈਵੀ ਕਿਨਸ਼ਿਪ ਉਸਾਰਦਾ ਹੈ। ਫਿਓਦਰੋ ਦਾ ਸਮਾਜਿਕ ਯੂਟੋਪੀਆ ਕਲਟ ਆਫ ਐਂਸੈਸਟਰ ਉੱਪਰ ਆਧਾਰਿਤ ਪੈਤ੍ਰਿਕ ਸਾਕਾਚਾਰੀ ਪ੍ਰਣਾਲੀ ਦੀ ਸਮਾਜਿਕਤਾ ਵਿੱਚ ਯਕੀਨ ਰਾਹੀਂ ਨਿਰਮਿਤ ਹੁੰਦਾ ਹੈ। ਵਾਸਤਵਿਕ ਸਮਾਜ ਸਾਕਾਚਾਰੀ ਅਤੇ ਭਾਈਚਾਰਕਤਾ ਹੈ ਜੋ ਸੈਂਸਿਪ ਉੱਪਰ ਆਧਾਰਿਤ ਹੈ। ਉਹ ਸਮਾਜ ਵਿਚਲੇ ਈਵਲ ਨੂੰ ਨਜ਼ਰਅੰਦਾਜ਼ ਕਰਦਾ ਹੈ ਅਤੇ ਰੂਸੀ ਰਾਜਸ਼ਾਹੀ ਦੀ ਵਿਸ਼ਵ ਵਿਆਪਕਤਾ ਅਤੇ ਆਦਰਸ਼ਕ ਰਾਜ ਨੂੰ ਯਕੀਨੀ ਬਣਾਉਂਦਾ ਹੈ, ਜਿਸ ਵਿੱਚ ਜਾਰ ਪੁੱਤਰ ਹੈ ਜੋ ਧਰਤੀ ਉੱਪਰ ਦੈਵੀ ਸਾਕਾਚਾਰੀ ਪ੍ਰਣਾਲੀ ਦੀ ਅਗਵਾਈ ਕਰਦਾ ਹੈ। ਉਸ ਅਨੁਸਾਰ ਪੱਛਮੀ ਸਭਿਅਤਾ ਸਾਕਾਚਾਰੀ ਪ੍ਰਣਾਲੀ ਉੱਪਰ ਨਹੀਂ ਬਲਕਿ ਨਾਗਰਿਕਤਾ ਉੱਪਰ ਆਧਾਰਿਤ ਹੈ। ਇਸ ਲਈ ਨਾਗਰਿਕ ਉਹ ਗੈਰ ਜ਼ਿੰਮੇਵਾਰ ਪੁੱਤਰ ਹਨ ਜੋ ਆਪਣੇ ਪਿਤਾ ਨੂੰ ਭੁੱਲ ਚੁੱਕੇ ਹਨ। ਫਿਓਦਰੋ ਅਨੁਸਾਰ ਮਨੁੱਖ ਸਭ ਤੋਂ ਪਹਿਲਾਂ ਪੁੱਤਰ ਹੈ ਜੋ ਕਿ ਸੁਭਾਵਿਕ ਤੌਰ ਤੇ ਪਿਤਾ ਅਤੇ ਭਰਾ ਵੀ ਹੈ। ਇਸ ਲਈ ਉਹ ਇਟਰਨਲ ਚਾਈਲਡਨੈਸ ਨੂੰ ਧਾਰਨਾ ਨੂੰ ਇਟਰਨਲ ਫੈਮਿਨਿਟੀ ਦੀ ਬੁਰੀ ਧਾਰਨਾ ਦੇ ਸਥਾਨ ਉੱਪਰ ਦ੍ਰਿੜ ਕਰਦਾ ਹੈ। ਉਸ ਅਨੁਸਾਰ ਇਟਰਨਲ ਫੈਮਿਨਿਟੀ ਦੀ ਧਾਰਨਾ ਵਿੱਚੋਂ ਹੀ ਪੂੰਜੀਵਾਦੀ ਸਮਾਜ ਜੋ ਕਿ ਵਿਲਾਸ ਅਤੇ ਆਨੰਦ ਨੂੰ ਜੀਵਨ ਵਿੱਚ ਮਹੱਤਵਪੂਰਨ ਮੰਨਦਾ ਹੈ ਦਾ ਨਿਰਮਾਣ ਹੁੰਦਾ ਹੈ। ਫਿਓਦਰੋ ਸਮੁੱਚੇ ਵਿਸ਼ਵ ਦੀ ਇਕਜੁੱਟਤਾ ਨੂੰ ਨਿਸ਼ਚਿਤ ਕਰਦਾ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੇ ਵਖਰੇਵੇਂ ਜਾਂ ਨਸਲੀ ਪੂਰਵਜ ਵਿਰਸੇ ਤੋਂ ਆਤਮਾ ਦੀ ਮੁਕਤੀ ਨੂੰ ਆਪਣੇ ਫਲਸਫੇ ਵਿੱਚ ਥਾਂ ਨਹੀਂ ਦਿੰਦਾ। ਫਿਓਦਰੋ ਦਾ ਕਿਨਸ਼ਿਪ ਸਿਧਾਂਤ ਜਿਸ ਦੇ ਬਿਨਾਂ ਸਾਂਝਾ ਕਾਰਜ ਨਾਮੁਮਕਿਨ ਹੈ, ਸਮਾਜ ਵਿਸ਼ਵ ਅਤੇ ਦੈਵੀ ਜੀਵਨ ਦਾ ਪੈਤ੍ਰਿਕ ਸਿਧਾਂਤ ਹੈ। ਗੋਡ ਦਾ ਫਾਦਰ, ਗੋਡ ਦਾ ਸਨ ਐਂਡ ਗੋਡ ਦੀ ਹੋਲੀ ਟ੍ਰਿਨਿਟੀ ਦਾ ਰਿਸ਼ਤਾ ਪਰਿਵਾਰਕ ਅਤੇ ਭਾਈਚਾਰਕ ਪਿਆਰ ਦਾ ਰਿਸ਼ਤਾ ਹੈ। ਕਿਨਸ਼ਿਪ ਮਨੁੱਖ ਦੇ ਪੁੱਤਰਾਂ ਦਾ ਸਮੂਹ ਹੈ ਜੋ ਆਪਣੇ ਪਿਤਾ ਨੂੰ ਯਾਦ ਰੱਖਦੇ ਹਨ ਅਤੇ ਇਹ ਨਾਗਰਿਕਤਾ ਜੋ ਕਿ ਗੈਰ ਜ਼ਿੰਮੇਵਾਰ ਪੁੱਤਰਾਂ ਦਾ ਸਮੂਹ ਹੈ ਦੇ ਵਿਰੋਧ ਵਿੱਚ ਸਥਾਪਿਤ ਹੁੰਦੀ ਹੈ। ਭਾਈਚਾਰਕਤਾ ਸੰਸ਼ਿਪ ਤੋਂ ਬਿਨਾਂ ਸੰਭਵ ਨਹੀਂ, ਸਿਰਫ ਪਿਤਾ ਨੂੰ ਧਿਆਨ ਵਿੱਚ ਰੱਖ ਕੇ ਹੀ ਲੋਕ ਭਰਾ ਬਣ ਸਕਦੇ ਹਨ। ਹੋਲੀ ਸਪਿਰਿਟ ਧੀ ਹੈ, ਮਨੁੱਖ ਦੀ ਧੀ ਹੋਲੀ ਸਪਿਰਿਟ ਦਾ ਬਿੰਬ ਹੈ। ਹੋਲੀ ਸਪਿਰਿਟ ਦੀ ਰੈਵੋਲਿਊਸ਼ਨ ਵਿੱਚ ਇੱਕ ਹੋਰ ਰੈਵੋਲਿਊਸ਼ਨ ਵੀ ਸੀ ਕਿ ਔਰਤ ਜੇਕਰ ਮਾਂ ਬਣਦੀ ਹੈ ਤਾਂ ਉਸਦੀ ਧੀ ਹੋਣਾ ਉੱਥੇ ਹੀ ਸੀਮਾਬੱਧ ਨਹੀਂ ਹੁੰਦਾ ਬਲਕਿ ਉਹ ਸਦਾ ਲਈ ਹੀ ਧੀ ਹੈ। ਇਸ ਨਿਯਮ ਨੂੰ ਧਿਆਨ ਵਿੱਚ ਰੱਖ ਕੇ ਉਹ ਹੋਲੀ ਸਪਿਰਿਟ ਨੂੰ ਮਨੁੱਖ ਦੀ ਧੀ ਕਹਿੰਦਾ ਹੈ। ਪੁੱਤਰ ਅਤੇ ਧੀ ਸੰਬੰਧੀ ਆਪਣੇ ਵਿਚਾਰਾਂ ਨਾਲ ਉਹ ਕਾਮੁਕ ਵੇਗ ਔਰਤ ਲਈ ਪਿਆਰ ਉੱਪਰ ਹੀ ਨਹੀਂ ਸਗੋਂ ਸੱਤਾ ਅਤੇ ਸੱਤਾ ਦੀ ਇੱਛਾ ਨੂੰ ਵੀ ਜਿੱਤਣਾ ਚਾਹੁੰਦਾ ਹੈ। ਉਹ ਈਸਾਈਅਤ ਵਿੱਚ ਮਨੁੱਖ ਦੀ ਵਿਅਕਤੀਗਤ ਆਜ਼ਾਦ ਹੋਣ ਦੀ ਜਗ੍ਹਾ ਉਸ ਨੂੰ ਮਨੁੱਖ ਦੇ ਪੁੱਤਰ ਵਜੋਂ ਸਵੀਕਾਰਦਾ ਹੈ ਜੋ ਕਿੰਚ ਵਿੱਚ ਜੰਮਣਾ ਅਤੇ ਆਪਣੇ ਪਿਤਾ ਨਾਲ ਸਰੀਰਕ ਦੇ ਖੂਨ ਦੇ ਰਿਸ਼ਤੇ ਤੋਂ ਜੁੜਿਆ ਹੁੰਦਾ ਹੈ।
ਪਰ ਉਸਦੇ ਇਹ ਵਿਚਾਰ ਸਧਾਰਨ ਯਥਾਰਥਵਾਦ ਪਥਾਰਥਵਾਦ ਅਤੇ ਦੈਵੀ ਟ੍ਰਿਨਿਟੀ ਨਾਲ ਮਨੁੱਖੀ ਸੰਬੰਧਾਂ ਨੂੰ ਉਲਝਾ ਦਿੰਦੇ ਹਨ। ਫਿਊਦਰੋ ਦੇ ਵਿਚਾਰ ਸਾਂਝੇ ਵਿਸ਼ਵ ਵਿਆਪੀ ਕਾਰਜ ਅਧੀਨ ਕਿਰਤ ਦੀ ਧਾਰਮਿਕ ਵਿਵਸਥਾ ਅਤੇ ਨਿਯੰਤਰਣ ਵੱਲ ਰੁਚਿਤ ਹਨ। ਉਸਦੇ ਵਿਚਾਰਾਂ ਵਿੱਚ ਵਿਸ਼ੇਸ਼ ਵਿਅਕਤੀਆਂ ਲਈ ਸਿੱਖਿਆ ਜਾਂ ਜੀਵਨ ਤੋਂ ਪਰੇ ਵਿਚਾਰ ਲਈ ਕੋਈ ਸਥਾਨ ਨਹੀਂ ਹੈ। ਦਾਰਸ਼ਨਿਕਤਾ ਦਾ ਜੀਵਨ ਨਾਲ ਟੁੱਟ ਜਾਣਾ ਉਹ ਪਾਪ ਕਰਾਰ ਦਿੰਦਾ ਹੈ। ਇਸ ਲਈ ਆਪਣੇ ਫਲਸਫੇ ਨੂੰ ਉਹ ਫਿਲੋਸਫੀ ਆਫ ਕੌਮਟਾਸ ਕਹਿੰਦਾ ਹੈ। ਉਸ ਅਨੁਸਾਰ ਸਿਰਫ ਉਹ ਫਲਸਫਾ ਹੀ ਪ੍ਰਮਾਣਿਕ ਹੈ ਜਿਸ ਦੀ ਬੁਨਿਆਦ ਵਿੱਚ ਲੋਕਾਂ ਦੀ ਮੌਤ ਅਤੇ ਦੁੱਖ ਦਾ ਸੋਗ ਹੋਵੇ। ਉਸਦੇ ਫਲਸਫੇ ਵਿੱਚ ਮੌਤ ਦਾ ਇਹ ਸੋਗ ਦੈਵੀ ਉਸਦਾ ਹੱਲ ਕਰਦਾ ਹੈ ਅਤੇ ਸਮੁੱਚੀ ਮਾਨਵਤਾ ਨੂੰ ਇਸ ਸੋਗ ਵਿੱਚੋਂ ਨਿਕਲਣ ਲਈ ਸਾਂਝੇ ਕਾਰਜ ਵੱਲ ਪ੍ਰੇਰਿਤ ਕਰਦਾ ਹੈ। ਉਹ ਜੰਗ ਅਤੇ ਫੌਜੀ ਤਾਕਤਾਂ ਵਿੱਚ ਸਾਂਝੇ ਕਾਰਜ ਪ੍ਰਤੀ ਚੇਤਨਾ ਲਿਆ ਕੇ ਉਸ ਸ਼ਕਤੀ ਨੂੰ ਇਸ ਕਾਰਜ ਲਈ ਉਪਯੋਗ ਕਰਨ ਵਿੱਚ ਯਕੀਨ ਰੱਖਦਾ ਹੈ। ਉਸਦੇ ਸਾਂਝੇ ਕਾਰਜ ਦਾ ਮੰਤਵ ਮਾਨਵਤਾ ਅਤੇ ਬ੍ਰਹਿਮੰਡ ਨੂੰ ਤਬਦੀਲ ਕਰਨਾ ਹੈ, ਪਰ ਇਸ ਤੋਂ ਜ਼ਰੂਰੀ ਹੈ ਕਿ ਮਨੁੱਖ ਖੁਦ ਹੀ ਪਰਿਵਰਤਨ ਹੋਣ ਵਾਲਾ ਅਤੇ ਪਰਿਵਰਤਨਕਾਰੀ ਹੋਵੇ। ਪਰ ਇਸ ਦੇ ਲਈ ਪਰੰਪਰਕ ਜਾਦੂ ਦੀ ਥਾਂ ਵਿਕਸਿਤ ਵਿਗਿਆਨ ਅਤੇ ਟੈਕਨੋਲੋਜੀ ਦੀ ਵਰਤੋਂ ਕੀਤੀ ਜਾਵੇ। ਉਸਦਾ ਸਾਂਝਾ ਕਾਰਜ ਹੈ ਕਿ ਕਾਲ, ਪਰ ਉਸਦੀ ਸੀਮਾ ਇਸ ਵਿੱਚ ਨਿਸ਼ਚਿਤ ਹੋ ਜਾਂਦੀ ਹੈ ਕਿ ਉਹ ਈਸਾ ਦੀ ਮ੍ਰਿਤਿਉ ਜਿਸ ਰਾਹੀਂ ਪੁਨਰ ਜੀਵਨ ਸੰਭਵ ਹੈ ਲੋਕ ਨਜ਼ਰ ਅੰਦਾਜ਼ ਕਰ ਦਿੰਦਾ ਹੈ। ਉਹ ਵਿਗਿਆਨ ਵਿਚਲੇ ਇਸ ਗਹਿਰੇ ਸੰਕਟ ਜੋ ਕਿ ਮਕੈਨਿਕੀ ਵਿਸ਼ਵ ਸਿਧਾਂਤ ਵੱਲ ਲਿਜਾ ਰਿਹਾ ਹੈ ਨੂੰ ਵੀ ਅਨੁਭਵ ਕਰਨ ਵਿੱਚ ਅਸਮਰਥ ਰਹਿੰਦਾ ਹੈ। ਉਸਦੇ ਵਿਚਾਰਾਂ ਦੀ ਨਵੀਨਤਾ ਸਾਇੰਸ ਟੈਕਨੋਲੋਜੀ ਅਤੇ ਵਿਵਸਥਿਤ ਕਿਰਤ ਵੀ ਸਾਂਝ ਦੀ ਮਹੱਤਤਾ ਵਿੱਚ ਹੈ। ਉਸਦੇ ਫਲਸਫੇ ਵਿੱਚ ਧਾਰਮਿਕ ਪਰੰਪਰਾਵਾਦੀ ਅਤੇ ਕ੍ਰਾਂਤੀਕਾਰੀ ਪ੍ਰਗਤੀ ਦਾ ਸੰਮਿਸ਼ਰਣ ਹੈ। ਉਸਦੇ ਇਹ ਵਿਚਾਰ ਰੂਸੀ ਕੌਸਮਿਜ਼ਮ, ਪਾਰ ਮਾਨਵਵਾਦ ਅਤੇ ਰੂਸੀ ਪਲਾਡ ਖੋਜ ਦੇ ਆਰੰਭ ਦਾ ਆਧਾਰ ਬਣਦੇ ਹਨ। ਧੰਨਵਾਦ।